ਵਾਲੇਕਾਮ ਦੋਸਤੋ ਵੀਰਾ, ਕੀ ਹਾਲ ਹੈ? ਠੀਕ ਹੋ? ਤਾਂ ਵੀ ਅਸੀਂ ਟਿੱਕ ਮੰਦ ਕਰਨਾ ਸਾਰੇ ਦੋਸਤ ਵੀਰਾ, ਠੀਕ ਹੋ? ਸੋ ਤੁਸੀਂ ਸਾਡੇ ਦੇਖੋ ਸਾਡਾ ਯੂਟਿਊਬ ਚੈਨਲ, ਅਤੇ ਮੈਂ ਤੁਹਾਨੂੰ ਫਜ਼ਲ ਕਰੀਮ। ਅਤੇ ਅੱਜ ਸਰਦੀ ਕਾਫੀ ਸਾਰੀ, ਮੌਸਮ ਦੀ ਬਹੁਤ ਸਾਰੀ ਚੇਂਜਿੰਗ ਥਈ ਹੈ। ਅਤੇ ਸਭ ਤੋਂ ਪਹਿਲੇ ਅੱਜ ਗੱਲ ਕਰੇ ਸੋ ਇੱਕ ਅਹਿਮ ਗੱਲ ਜਿਹੜੀ ਤੁਹਾਨੂੰ ਦੱਸਣ ਚਾਹੁੰਦਾ ਕਿ ਪਿਛਲੇ ਵੀਡੀਓ 'ਤੇ ਵੀ ਨਹੀਂ ਦੱਸ ਸਕੀ ਅਤੇ ਹੀ ਵੀਡੀਓ 'ਤੇ ਤੁਹਾਨੂੰ ਦੱਸਣੇ ਕਿਉਂ ਕਿਹੜੀ ਅਹਿਮ ਗੱਲ ਹੈ ਕਿ ਜਨਵਰੀ ਦਾ ਮਹੀਨਾ ਚੱਲਦਾ ਪਿਆ, 19 ਤਰੀਕ ਹੈ ਅੱਜ। ਅਤੇ ਵੀਡੀਓ ਮੇਰੇ ਖਿਆਲ ਦੇ ਵਿੱਚ ਇਹ ਪਹਿਲੀ ਅਪਲੋਡ ਥੀ ਹੋਣੀ ਸੀ ਚੈਨਲ ਦੇ ਉੱਤੇ। ਸਭ ਤੋਂ ਪਹਿਲੇ ਇੱਕ ਚੀਜ਼ ਤੁਹਾਨੂੰ ਸਮਝਾ ਦੇਵਾਂ ਕਿ ਛੋਟੇ ਬਾਲੇ ਕੋ ਔਰ ਛੋਟੇ ਬੱਚੇ ਕੋ ਕੋਸ਼ਿਸ਼ ਕਰੋ ਕਿ ਉਹਨਾਂ ਕੋ ਸਰਦੀ ਦੇ ਵਿੱਚ ਮਤਲਬ ਕਿ ਬਾਹਰ ਨਾ ਨਿਕਲਣ ਦਿਓ, ਕਿਉਂਕਿ ਸਰਦੀ ਅਹਿਮ ਹੈ। ਕਿਉਂਕਿ ਮੇਰਾ ਪਿਛਲੇ ਵੀਡੀਓ 'ਤੇ ਡਿਠਾ ਉਸੇ ਮੇਰਾ ਛੋਟਾ ਬੇਟਾ ਹੈ, ਉਹ ਕੋਲ ਪਤਾ ਹੀ ਕਹਿਣ ਲੱਗਾ ਕਿ ਉਹਦੀ ਤਬੀਅਤ ਇਵੇਂ ਅਚਾਨਕ ਖਰਾਬ ਥਈ ਹੈ, ਉਲਟੀਆਂ 'ਤੇ ਇਵੇਂ ਮਤਲਬ ਕਿ ਜਿਵੇਂ ਇਨਸਾਨ ਮਤਲਬ ਕਿ ਬਿਮਾਰ ਥੀ ਵੇਂਦੇ। ਅਤੇ ਬਾਕੀ ਅੱਲਾ ਕਰਮ ਕਰੇ ਸੀ, ਉਹਦੀ ਦਵਾਈ ਵੀ ਗਿੰਦੇ ਪਿਓ ਤਾਂ ਅੱਲਾ ਬਿਹਤਰੀ ਕਰੇ ਸੀ। ਅਤੇ ਛੋਟਾ ਬਾਲ ਹੈ, ਲੇਕਿਨ ਕੋਸ਼ਿਸ਼ ਕਰੋ ਕਿ ਛੋਟੇ ਬਾਲਿਆਂ ਦੀ ਅਹਿਤਿਆਤ ਕਰੋ। ਅਤੇ ਸਾਡਾ ਮਸ਼ਵਰਾ ਤਾਂ ਸਾਰੇ ਦੋਸਤਾਂ ਵਿਰਾਵੇ ਕੋਈ ਹੀ ਹੋਏ ਕਿ ਕੋਸ਼ਿਸ਼ ਕਰੋ ਕਿ ਤੁਸੀਂ ਇਹਨਾਂ ਦੇ ਉੱਤੇ ਕਿ ਬੱਚਿਆਂ ਦੀ ਖਿਆਲ ਕਰੋ, ਕਿਉਂਕਿ ਸਰਦੀ ਦੇ ਵਿੱਚ ਅਹਿਮ ਚੀਜ਼ ਆਉਂਦੀ ਹੈ ਕਿ ਸਰਦੀ ਜਿਹੜੀ ਨੁਕਸਾਨ ਦੇਣੀ ਹੈ ਕਿ ਉਹ ਜ਼ਿਆਦਾ ਠੰਡ ਦੀ ਵਜ੍ਹਾ ਤੋਂ। ਅਤੇ ਕੋਸ਼ਿਸ਼ ਕਰੋ ਕਿ ਆਪਣੇ ਬਾਲਿਆਂ ਕੋ ਮਤਲਬ ਕਿ ਲੁਕਾਓ। ਅਤੇ ਵੱਲ ਹੁੰਦੇ ਬਾਅਦ ਤੁਹਾਨੂੰ ਇੱਕ ਵੀ ਚੀਜ਼ ਦੱਸੀ ਵਜਾਂ, ਅਤੇ ਦਵਾਈ ਗਿੰਨਣ ਦੇ ਬਾਅਦ ਇਵੇਂ ਮਤਲਬ ਕਿ ਉਹਦੀ ਦਵਾਈ ਗਿੰਦੇ ਪਿਆ ਸੀ, ਦਵਾਈ ਉਹ ਪੀਂਦਾ ਵੀ ਹੈ, ਟੀਕੇ ਵਗੈਰਾ ਮੈਡੀਸਨ ਵਗੈਰਾ ਉਹ ਗਿੰਦਾ ਵੀ ਹੈ। ਅਤੇ ਅਚਾਨਕ ਉਹਦੇ ਪੇਰ ਸੁੱਜ ਗਏ, ਪੇਰ ਹੁੰਦੇ ਇਹ ਸੁੱਜਣ ਕਿ ਮਤਲਬ ਕਿ ਵਿਆਹ ਹੋ ਕੋ ਕੁਝ ਵੀ ਨਹੀਂ ਥਿਆ, ਜਿਵੇਂ ਮਤਲਬ ਗੁੱਗਾ ਸੁੱਜ ਵੇਨ, ਮੂੰਹ ਸੁੱਜ ਵੇਨ, ਹੱਥ ਸੁੱਜ ਵੇਨ, ਕੁਝ ਵੀ ਕਹਿਣਾ ਸੀ, ਹੁੰਦੇ ਪੇਰ ਸੁੱਜ ਗਏ। ਲੇਕਿਨ ਇੱਕ ਦੋਸਤ ਨੂੰ ਮਤਲਬ ਕਿ ਇੱਕ ਡਾਕਟਰ ਕੋਲ ਮਸ਼ਵਰਾ ਕੀਤਾ ਸੀ ਇਹ ਮਸਲਾ ਕਿਆ ਹੈ। ਉਹ ਡਾਕਟਰ ਜਿਹੜੇ ਟਾਈਮ ਹੁਣ ਚੈੱਕ ਕੀਤੇ ਨਾ, ਹੁਣ ਚੈੱਕ ਕੀਤੇ ਹੋਵਾਂ ਕਿ ਕੋਸ਼ਿਸ਼ ਕਰੋ ਕਿ ਅਸੀਂ ਕੋ, ਕਿਉਂਕਿ ਅਸਕਰਾਲ ਬਾਲ ਹਨ ਜਿਹੜੇ ਕਿ ਉਹ ਯੂਨਿਕ ਕਰਨੇ, ਜੁੱਤੀ ਨਹੀਂ ਪੈਂਦੇ, ਜ਼ਮੀਨ ਠੱਡੀ ਦੇ ਉੱਤੇ ਵਧੇ ਰਹਿੰਦੇ, ਕਿਉਂਕਿ ਉਹ ਤਾਂ ਮਾਸੂਮ ਬਾਲ ਨੂੰ ਤਾਂ ਪਤਾ ਕਹਿ ਨਹੀਂ ਹੁੰਦੀ, ਸਰਦੀ ਦਾ ਗਰਮੀ ਦਾ ਪਤਾ ਕਹਿ ਨਹੀਂ ਹੁੰਦਾ। ਅਤੇ ਜਿਹੜੇ ਟਾਈਮ ਬਾਲਿਆਂ ਕੋਲ ਤਕਲੀਫ ਤਾਂ ਨਹੀਂ ਹੈ, ਅਤੇ ਵੱਲ ਹੁੰਦੇ ਬਾਅਦ ਇਨਸਾਨ ਕੋ ਆਪ ਕੋ ਹੀ ਪਤਾ ਲੱਗਦਾ ਕਿ ਬਾਲਿਆਂ ਦੀ ਕਿਤਨਾ ਅਹਿਤਿਆਤ ਕਰਨੀ ਚਾਹੀਦੀ ਹੈ। ਅਤੇ ਵੱਲ ਹੁੰਦੇ ਬਾਅਦ ਡਾਕਟਰ ਕਹਿੰਦੇ ਜਿਹੜੇ ਟਾਈਮ ਗਏ ਅਤੇ ਹੁਣ ਅਸਾਂ ਕੋ ਡਾਕਟਰ ਦਸਾਏ ਸੀ ਅਤੇ ਮਸ਼ਵਰਾ ਦਿੱਤੇ ਸੀ, ਡਾਕਟਰ ਆਖਿਆ ਸੀ ਯਾਰ ਤੁਸੀਂ ਇਹ ਕਰੇ ਸੋ ਕਿ ਇੱਕ ਤਾਂ ਇਹਨਕੋ ਜੁਰਾਬਾਂ ਪਵੇ ਸੋ ਪੇਰੇ ਕੋ, ਅਤੇ ਜੁੱਤੀ ਬੰਦ ਪਵੇ ਸੋ, ਜੁੱਤੀ ਵੈਸੇ ਤੋਂ ਬੰਦ ਪਿਆ ਨਾ, ਜੁਰਾਬਾਂ ਜਿਵੇਂ ਬਾਲ ਮਤਲਬ ਕਿ ਟੋਪੀ ਵਗੈਰਾ ਜਾਂ ਕੁਛ ਐਂ ਨਹੀਂ ਵੀ ਪੈਂਦੇ ਅਤੇ ਉਹਨਾਂ ਦੀ ਅਹਿਤਿਆਤ ਨਹੀਂ ਕਰਦੇ। ਅਤੇ ਵੱਲ ਹੁੰਦੇ ਬਾਅਦ ਅਸਾਂ ਮਤਲਬ ਕਿ ਟੀਕੇ ਲਾਤੇ ਸੀ, ਉਹ ਦਵਾਈ ਸਵਾਈ ਦਿੱਤੀ ਸੀ ਕਿ ਅੱਲਾ ਬਿਹਤਰੀ ਕਰੇ ਸੀ। ਅਤੇ ਵੱਲ ਹੁੰਦੇ ਬਾਅਦ ਅਸਾਂ ਉਹਨੂੰ ਗਿਣ ਆਇਓ ਘਰ, ਘਰ ਮਤਲਬ ਕਿ ਜਿਤਨਾ ਦਵਾਈ ਸਵਾਈ ਉਹਨੂੰ ਦੇਣੀ ਉਹ ਵੀ ਦਿੱਤੀ ਸੀ, ਲੇਕਿਨ ਪੇਰੇ ਦੀ ਸੋਚ ਉਹਦੀ ਮਤਲਬ ਕਿ 100 ਵਿੱਚੋਂ 20% ਕੰਮ ਥੀ ਗਈ, ਲੇਕਿਨ ਸਾਨੂੰ ਆਸਰਾ ਕਾਫੀ ਸਾਰਾ ਥੀ ਗਿਆ ਕਿ ਹੁਣ ਜਿਹੜਾ ਅੱਲਾ ਪਾਕ ਬਿਹਤਰੀ ਕਰੇ ਸੀ। ਵੱਲੋਂ ਦੇ ਬਾਅਦ ਅਸਾਂ, ਕਿਉਂਕਿ ਅਹਿਤਿਆਤ ਲਾਜ਼ਮੀ ਕਰਨੀ ਹੈ, ਕਿਉਂਕਿ ਡਾਕਟਰ ਦੇ ਮਸ਼ਵਰੇ 'ਤੇ ਲਾਜ਼ਮੀ ਚੱਲਣਾ, ਉਹਦੀ ਅਹਿਤਿਆਤ ਲਾਜ਼ਮੀ ਕਰਨੀ ਹੈ, ਕੁਝ ਜੁਰਾਬਾਂ ਵੀ ਪਏ ਸੀ, ਬੰਦ ਜੁੱਤੀ ਵੀ ਪਈ ਸੀ, ਕੋਸ਼ਿਸ਼ ਕੀਤੀ ਸੀ ਕਿ ਅਹਿਤਿਆਤ ਕਰੂੰ ਕਿ ਅਸੀਂ ਕੋਈ ਫਰਸ਼ 'ਤੇ ਠੱਡੇ ਫਰਸ਼ 'ਤੇ ਨਾ ਟੁਰਾਂ ਦਿਓ। ਅਤੇ ਜਿਤਨਾ ਸਾਨੂੰ ਕੋਸ਼ਿਸ਼ ਥਈ ਹੈ ਕੀਤੀ ਸੀ, ਅਹਿਤਿਆਤ ਕੀਤੀ ਸੀ, ਹੁਣ ਅੱਲਾਹ ਪਾਕ ਦਾ ਸ਼ੁਕਰ ਹੈ ਕਿ ਉਹ ਉਹਦੀ ਤਬੀਅਤ ਬਿਹਤਰ ਹੈ, ਉਹਦੀ ਤਬੀਅਤ ਬਿਹਤਰ ਹੈ। ਲੇਕਿਨ ਹੁਣ ਵੀ ਵੀਡੀਓ ਦੇ ਉੱਤੇ ਜਿਹੜੇ ਟਾਈਮ ਵੀਡੀਓ ਆਉਸੇ ਅਤੇ ਹੁਣ ਵੀਡੀਓ ਦੇ ਉੱਤੇ ਅਸਾਂ ਕੋ ਦਿਖੇ ਸੂੰ, ਤੁਹਾਨੂੰ ਉਹਦੇ ਪੇਰ ਵੀ ਦਿਖੇ ਸੂੰ ਅਤੇ ਉਹਦੀ ਤਬੀਅਤ ਦੀ ਜਿਹੜੀ ਕੰਡੀਸ਼ਨ ਹੈ ਉਹ ਤੁਹਾਨੂੰ ਦਿਖੇ ਸੂੰ। ਅਤੇ ਅੱਜ ਦੀ ਮਤਲਬ ਕਿ ਸਰਦੀ ਦੇ ਬਾਰੇ ਇਹ ਹਾਲ ਵਾਲਾ ਕਿ ਬਾਲਿਆਂ ਕੋ ਸਰਦੀ ਕੋ ਕਿਤਨਾ ਬਚਾਉਣਾ ਚਾਹੀਦਾ। ਉਮੀਦ ਕਰਨ ਨੂੰ ਕਿ ਅੱਜ ਦੀ ਵੀਡੀਓ ਸਾਰੀ ਤੁਹਾਨੂੰ ਪਸੰਦ ਆਈ ਹੋਵੇ, ਅਗਰ ਸਾਡੀ ਵੀਡੀਓ ਪਸੰਦ ਆਈ ਹੋਵੇ ਤਾਂ ਸਾਡੇ ਚੈਨਲ ਕੋ ਸਬਸਕ੍ਰਾਈਬ, ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰੇ ਸੋ। ਅਤੇ ਮਿਲਦੇ ਹੈ ਅਗਲੀ ਵੀਡੀਓ ਕਿਤੇ, ਸਾਕੂ ਦੇ ਸੋ ਇਜਾਜ਼ਤ।
اللہ حافظ।